ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਮਹਿਸੂਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗਾ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ 'ਚ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ।
ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਉਲੀਕਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਹੈ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ 'ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ ਆਓ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਉਸ ਨੂੰ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ।
ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਤੱਕ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ।
ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ ਆ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗੁੰਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲੇ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ।
ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੁਝ ਨਾ ਕੁਝ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਡਿੱਕੇ ਹੁੰਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ? ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਨਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਉਸ ਕਿੰਨਾ ਕੁ ਵਾਜਬ?
ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ ਤਿੰਨਾਂ ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋਈ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ।
ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਰਾਇਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਮਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ।
ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਹਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਹਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਕੇ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ 'ਚ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ।
ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ। ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ ਆਓ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ।
ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ। ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ 'ਚ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ। ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ।
ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂਟ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ 'ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ।
ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗੁੰਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਹੈ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਹੈ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਹੈ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ।
ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਡਿੱਕੇ ਹੁੰਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਨਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ।
ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ, ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ, ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋਈ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ, ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ
117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ ਉਨੀ ਦੇਰ ਤੱਕ ਅਸੀਂ ਰਾਇਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਮਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼-ਰੋਜ਼ ਡਿਬੇਟ ਦੀ ਗੱਲ ਨਹੀਂ।
ਹਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਪੁੱਛ ਕੇ ਤੁਹਾਨੂੰ ਦੱਸ ਦੇਣਗੇ। ਜੀ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ।
ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ, ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਉਸ ਨੂੰ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ,
ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ 'ਚ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ। ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ।
ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ, ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂਟ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ 'ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ
ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਥੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ।
ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਹੈ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਹੈ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਹੈ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੋਂ ਨਹੀਂ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ
ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ 'ਚ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ
ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋਈ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ, ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ। ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ।
ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ ਉਨੀ ਦੇਰ ਤੱਕ ਅਸੀਂ ਰਾਇਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ 'ਚ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ, ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਮਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼-ਰੋਜ਼ ਡਿਬੇਟ ਦੀ ਗੱਲ ਨਹੀਂ।
ਹਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਕੇ ਤੁਹਾਨੂੰ ਦੱਸ ਦੇਣਗੇ। ਜੀ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ 'ਚ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ।
ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ। ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ, ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ ਆਓ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ।
ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ। ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ, ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ।
ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ, ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂਟ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ 'ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੁਝ ਨਾ ਕੁਝ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਹਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ।
ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਹੈ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਹੈ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਹੈ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੋਂ ਨਹੀਂ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਹੈ। ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ?
ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ 'ਚ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ।
ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ, ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ, ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋਈ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ, ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜਿਹੜੇ ਰਹਿਣਾ ਇੰਡੋਸ ਟੀਵੀ ਦੇ ਨਾਲ ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ
117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ ਉਨੀ ਦੇਰ ਤੱਕ ਅਸੀਂ ਰਾਇਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼-ਰੋਜ਼ ਡਿਬੇਟ ਦੀ ਗੱਲ ਨਹੀਂ।
ਹਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਕੇ ਤੁਹਾਨੂੰ ਦੱਸ ਦੇਣਗੇ। ਜੀ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ।
ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ, ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ,
ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ। ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ। ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ।
ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂਟ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ
ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਹੈ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਹੈ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ।
ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗੁੰਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਹੈ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਹੈ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਤੁਸੀਂ ਕਿੰਨਾ ਕੁ ਵਾਜਬ। ਉਹਦੀ ਪਹਿਲੇ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਹੈ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਹੈ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ
ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਡਿੱਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲੇ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ, ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ,
ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ, ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋਈ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ। ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜਿਹੜੇ ਰਹਿਣਾ ਇੰਡਸਟਰੀ ਦੇ ਨਾਲ ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ।
ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ, ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ, ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ
ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ, ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ।
ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ। ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਹੈ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ 'ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ ਆਓ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਉਸ ਨੂੰ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ।
ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ। ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੁਝ ਨਾ ਕੁਝ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਡਿੱਕੇ ਹੁੰਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਂਡੀ 'ਚ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ 'ਤੇ ਹੰਢਾਰਿਆ
ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂਟ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ 'ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ।
ਇਹ ਜਿਹੜੀਆਂ ਬਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੁਝ ਨਾ ਕੁਝ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ? ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਜਾਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗੁੰਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ,
ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਉਸ ਨੂੰ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ ਤਿੰਨਾਂ ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਿਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੰਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੰਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ
ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਨਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ, ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ, ਇਹ ਵੀ ਗੱਲ ਸਾਹਮਣੇ ਆਉਂਦੀ।
ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋਈ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ, ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ। ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜਿਹੜੇ ਰਹਿਣਾ ਇੰਡਸਟਰੀ ਦੇ ਨਾਲ ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ। ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ। ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਰਾਇਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ
ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ? ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ।
ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ 'ਚ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਐਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ, ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ। ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਇਸ ਕਰਕੇ ਕਦੀ
ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ। ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ, ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ। ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ। ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਥੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਹੈ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ 'ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਹੈ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ ਆਓ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੀਅਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੀਅਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗੁੰਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਤੁਸੀਂ ਕਿੰਨਾ ਕੁ ਵਾਜਬ? ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂੜ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਪੁੱਛ ਕੇ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ।
ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਹਿਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ, ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ। ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਬਰਸੀਆਂ ਨੇ, ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ, ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੁਝ ਨਾ ਕੁਝ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਡਿੱਕੇ ਹੁੰਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਹੈ, ਉਹਨਾਂ ਦੀ ਖਾਹਿਸ਼ ਵੱਧ ਗਈ, ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ 'ਚ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ, ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨਹੀਂ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ, ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ।
ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂਟ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ। ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਈ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਲਾਹਾ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਾਰ ਆਲਮ ਤਾਂ ਢੀਂਡਸਾ ਸਾਹਿਬ ਸਾਨੂੰ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੌਂਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਹੁੰਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ।
ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ? ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ, ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਚੱਲੇ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਡੀ ਤੋਂ ਵੀ ਬਾਹਰ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਤੱਕ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਥੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊਗੀ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗੁੰਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ। ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ, ਤੁਸੀਂ ਕਿੰਨਾ ਕੁ ਵਾਜਬ?
ਉਹਦੀ ਪਹਿਲੇ ਸਰਕਾਰੀ ਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ ਤਿੰਨਾਂ ਕੇਸਾਂ 'ਚ ਕਿਉਂ ਨਹੀਂ ਪਈ। ਇੱਕ ਜਿਹਨੂੰ ਫਾਂਸੀ ਲੱਗਣੀ ਚਾਹੀਦੀ ਆ ਉਸ ਬੰਦੇ ਨੂੰ ਤੁਸੀਂ ਲਾਲਚ ਦੇ ਦਿਓ ਵੀ ਤੇਰੀ 2 ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਉਂਦੇ, ਤੂੰ ਅਕਾਲੀਆਂ ਦੇ ਖਿਲਾਫ ਬੋਲ ਲੈ। ਉਹਦਾ ਫਾਇਦਾ ਕੌਣ ਲੈ ਰਿਹਾ? ਸਰਕਾਰ। ਇਸ ਕਰਕੇ ਕਦੀ ਹਿੰਮਤ ਪੈਂਦੀ ਹੈ ਕਿਸੇ ਪੀਓ ਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਦਾ ਪੀਓ ਜਿਨ੍ਹਾਂ ਨੂੰ ਲੋਕੀ ਕਚਹਿਰੀਆਂ 'ਚ ਲੱਭ ਕੇ ਤੇ ਲੋਕਾਂ ਨੇ ਮਾਰ ਦਿੱਤੇ, ਉਹ ਬੰਦਾ ਆ ਕੇ ਤੇ ਟੈਲੀਵਿਜ਼ਨਾਂ ਦੇ ਵਿੱਚ 5-5 ਘੰਟੇ ਇੰਟਰਵਿਊ ਦੇ ਰਿਹਾ। ਉਹਨੂੰ ਹਾਲੇ ਤਾਂ ਅਸੀਂ ਤਾਂ ਉਹਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹਦੀ ਗ੍ਰਿਫਤਾਰੀ ਕਿਉਂ ਨਹੀਂ ਪਾਈ। ਇਹ ਅੱਜ ਨਹੀਂ ਹੋਊਗੀ, ਕੱਲ੍ਹ ਇਨਕੁਆਇਰੀਆਂ ਹੋਣਗੀਆਂ, ਉੱਥੇ ਪਤਾ ਲੱਗ ਜੂ ਫਿਰ ਵੀ ਆ ਵੀ ਇੰਟਰਵਿਊ ਕਿੰਨੇ ਕਰਾਈਆਂ ਸੀ। ਇਹ ਵੀ ਗੱਲ ਸਾਹਮਣੇ ਆਉਂਦੀ। ਅਫਸੋਸ ਹੁੰਦਾ ਕਿ 2015 ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਉਸ ਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਦੇ ਮੁੱਦੇ ਤੇ ਕਾਫੀ ਜਿਹੜੀਆਂ ਕਿ ਸਰਕਾਰਾਂ ਬਣ ਗਈਆਂ ਬਦਲ ਕੇ। ਨਹੀਂ, ਉਹਦੇ ਤੇ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਡੇ ਤੋਂ ਬਾਅਦ ਸਵਾਏ ਰਾਜਨੀਤੀ ਤੋਂ ਉਹਨਾਂ ਦਾ ਪਰਪਸ ਹੱਲ ਹੋ ਹੀ ਗਿਆ। ਉਹਨਾਂ ਦਾ ਮਤਲਬ ਇਨਸਾਫ ਦੇਣਾ ਤਾਂ ਹੈ ਹੀ ਨਹੀਂ ਸੀ। ਉਹਨਾਂ ਦਾ ਮਤਲਬ ਤਾਂ ਸੀ ਕਿ ਅਸੀਂ ਇਹਦੇ ਤੇ ਕੂਟ ਪ੍ਰਚਾਰ ਕਰਕੇ ਤੇ ਰਾਜਨੀਤਿਕ ਰਾਹ ਲੈਣਾ। ਉਹ ਆਪਣੀ ਉਸ ਗੱਲ 'ਚ ਕਾਮਯਾਬ ਹੈ। ਸੰਗਤ ਨੂੰ ਗੱਲ ਹੁਣ ਸਮਝ ਆਉਣੀ ਸ਼ੁਰੂ ਹੋ ਗਈ। ਅਜ਼ਹਾਰ ਆਲਮ ਨੂੰ ਵਜ਼ੀਰੀ ਦੇਣੀ ਜਾਂ ਸਮੇਤ ਸੈਣੀ ਨੂੰ ਡੀਜੀਪੀ ਲਾਉਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਇਹ ਸਭ ਕੁਝ ਦੇਖੋ ਅਸੀਂ ਅਕਾਲ ਤਖਤ ਦੇ ਉੱਤੇ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਉਹ ਪ੍ਰਵਾਨ ਕੀਤੀਆਂ। ਇਸ ਕਰਕੇ ਹੁਣ ਉਹਨਾਂ ਤੇ ਰੋਜ਼ ਡਿਬੇਟ ਦੀ ਗੱਲ ਨਹੀਂ। ਅਜ਼ਹਾਰ ਆਲਮ ਤਾਂ ਢੀਂਡਸਾ ਸਾਹਿਬ ਤੋਂ ਨਹੀਂ ਪੁੱਛ ਤੁਹਾਨੂੰ ਦੱਸ ਦੇਣਗੇ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਡੇ ਨਾਲ ਚੀਮਾ ਸਾਹਿਬ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਚਰਚਾ ਕੀਤੀ ਹੈ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਲਗਾਤਾਰ ਅੱਜ ਇਸ ਕਾਨਫਰੰਸ ਤੋਂ ਇਹ ਗੱਲਾਂ ਬਾਤਾਂ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੰਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ। ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਕਿ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ, ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਵੀ ਇੱਕ ਕਾਨਫਰੰਸ ਸੱਦੀ ਗਈ ਹੈ ਜਲੰਗੋਵਾਲ ਦੇ ਵਿੱਚ, ਤੇ ਅੱਜ ਵੀ ਤੁਹਾਡੇ ਵੱਲੋਂ ਵੀ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ। ਦੇਖੋ ਗੱਲ ਇਹ ਕਿ ਅਸੀਂ ਤਾਂ ਹਮੇਸ਼ਾ ਹੀ ਕਰਦੇ ਹਾਂ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਆਉਂਦੇ ਰਹੇ, ਅਸੀਂ ਉਦੋਂ ਵੀ ਨਾਲ ਆਉਂਦੇ ਸੀ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ, ਉਹਨਾਂ ਨੇ ਕੀਤੀ ਹੈ, ਸਾਨੂੰ ਇਸ ਗੱਲ 'ਤੇ ਵੀ ਕੋਈ ਇਤਰਾਜ਼ ਨਹੀਂ। ਸੰਤਾਂ ਦੀ ਸ਼ਖਸੀਅਤ ਦੇ ਬਾਰੇ 'ਚ ਜੋ ਉਹਨਾਂ ਦਾ ਯੋਗਦਾਨ ਕੋਈ ਵੀ ਕਰੇ, ਪਹਿਲਾਂ ਹੋਰ ਵੀ ਪਾਰਟੀਆਂ ਕਰਦੀਆਂ ਹੁੰਦੀਆਂ ਸੀ, ਉਹ ਹੁਣ ਬੰਦ ਕਰ ਗਈਆਂ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਉਹਨਾਂ ਨੇ ਕਿਉਂ ਬੰਦ ਕਰ ਦਿੱਤੀਆਂ। ਇਹ ਜਿਹੜੀਆਂ ਵਰਸੀਆਂ ਨੇ ਇਹ ਇੱਕ ਤੁਹਾਡਾ ਨੈਤਿਕ ਫਰਜ਼ ਹੁੰਦਾ ਹੈ ਕਿ ਜੋ ਸ਼ਖਸੀਅਤ ਦੀ ਕਿਸੇ ਦੀ ਦੇਣ ਹੈ ਸਮਾਜ ਨੂੰ, ਉਹਦੇ ਕਰਕੇ ਉਹਨੂੰ ਯਾਦ ਕੀਤਾ ਜਾਵੇ। ਪਰ ਇਹ ਤਾਂ ਨਹੀਂ ਕਿ ਜੇ ਚੋਣ ਹੋਵੇ ਤੇ ਕਾਨਫਰੰਸਾਂ ਵੱਧ ਜਾਣ, ਤੇ ਜੇ ਚੋਣ ਨਾ ਹੋਵੇ ਤੇ ਫਿਰ ਅਕਾਲੀ ਦਲ ਹੀ ਰਹਿ ਜਾਵੇ। ਇਸ ਕਰਕੇ ਮੈਂ ਤਾਂ ਉਹਨਾਂ ਨੂੰ ਵੀ ਪੁੱਛਦਾ ਵੀ ਕਿਸੇ ਵੇਲੇ ਕਾਂਗਰਸ ਵੀ ਵੱਡੀਆਂ ਕਰਦੀ ਹੁੰਦੀ ਸੀ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਵੀ ਵੱਡੀਆਂ ਆ ਕੇ ਕਰਦੇ ਹੁੰਦੇ ਸੀ। ਅੱਜ ਕੀ ਸੰਤੋ ਲੰਗੋਵਾਲ ਤਾਂ ਉਹੀ ਨੇ, ਉਹਨਾਂ ਦੀ ਪੰਜਾਬ ਨੂੰ ਦੇਣ ਉਹੀ ਆ, ਤੇ ਅੱਜ ਜਿਹੜੀ ਆ ਉਹ ਕਿਉਂ ਨਹੀਂ ਆਏ। ਇਹਦਾ ਮਤਲਬ ਹੈ ਵੀ ਮੌਕਾ ਪ੍ਰਸਤੀ ਹੈ ਵੀ ਜੇ ਇਲੈਕਸ਼ਨ ਦੀ ਵਿੱਚ ਲੋੜ ਹੋਈ ਤੇ ਆਪਾਂ ਕਰ ਲਓ, ਜੇ ਨਹੀਂ ਲੋੜ ਤਾਂ ਹੁਣ ਲੋੜ ਨਹੀਂ। ਅਫਸੋਸ ਹੁੰਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਖਿਲਾਫ ਹੋ ਕੇ ਖੜ ਗਏ। ਚਲੋ ਇਹ ਡੈਮੋਕ੍ਰੇਸੀ ਹੈ। ਹਮੇਸ਼ਾ ਹੀ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਨਾ ਕੋਈ ਸੱਜਣ ਕੇਂਦਰੀ ਸਰਕਾਰਾਂ ਦੇ ਪਹਿਲਾਂ ਵੀ ਅੜਕੇ ਆਉਂਦੇ ਰਹੇ ਆ ਤੇ ਆਪਣਾ ਰੋਲ ਨਿਭਾਉਂਦੇ ਰਹੇ ਆ। ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸਮਝੇ, ਉਹਨਾਂ ਦੀ ਮਰਜ਼ੀ। ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉਹ ਆਰਐਸਐਸ ਦੇ ਬੰਦੇ ਨੇ ਜਾਂ ਉਹ ਨਾਗਪੁਰ ਤੋਂ ਚੱਲਦੇ ਨੇ, ਪਰ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਕਹਿੰਦੇ ਵੀ ਉਦੋਂ ਕਿੱਥੇ ਸੀ ਇਹ ਜਦੋਂ ਗੱਠਜੋੜ ਸੀ ਬੀਜੇਪੀ ਦੇ ਨਾਲ। ਨਹੀਂ, ਬੀਜੇਪੀ ਦੇ ਨਾਲ ਗੱਠਜੋੜ ਸੀਗੇ ਤੇ ਐਲਾਨੀਆਂ ਤੌਰ ਦੇ ਉੱਤੇ ਗੱਠਜੋੜ ਸੀ। ਸਾਡਾ ਆਪਣੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ, ਉਹਨਾਂ ਦਾ ਆਪਣੀ ਪਾਰਟੀ ਦਾ ਪ੍ਰੋਗਰਾਮ। ਅਸੀਂ ਕਦੀ ਉਹਨਾਂ ਦਾ ਪ੍ਰੋਗਰਾਮ ਲੈ ਕੇ ਅੱਗੇ ਨਹੀਂ ਗਏ।
ਇਹ ਤਾਂ ਇਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪਹਿਲਾਂ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਨੀ ਆ, ਉਹਨਾਂ ਦੀ ਖਾਸ਼ ਵੱਧ ਗਈ ਤੇ ਇਹਨਾਂ ਨੂੰ ਮੋਹਰਾ ਬਣਾ ਲਿਆ ਉਹਨਾਂ ਨੇ ਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ, ਅਸੀਂ 117 ਦੇ ਉੱਤੇ ਲੜਨੀ। ਜਿੰਨੀ ਦੇਰ ਤੱਕ ਪੰਜਾਬ ਦੇ ਹਿੱਤਾਂ ਦੀ ਗੱਲ ਉਹ ਸਾਡੀ ਸੁਣਦੇ ਰਹੇ, ਉਨੀ ਦੇਰ ਤੱਕ ਅਸੀਂ ਅਲਾਇੰਸ ਰੱਖਿਆ। ਜਦੋਂ ਕਿਸਾਨੀ ਦੇ ਸੰਕਟ ਦੇ ਵਿੱਚ ਉਹਨਾਂ ਨੇ ਜ਼ਿਆਦਤੀ ਕੀਤੀ ਕਿਸਾਨੀ ਨਾਲ, ਅਸੀਂ ਸਰਕਾਰ ਤੋਂ ਵੀ ਬਾਹਰ, ਅਸੀਂ ਐਨਡੀ ਤੋਂ ਵੀ ਬਾਹਰ। ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਉੱਭਰੇਗੀ? ਤੁਹਾਡੇ ਸਾਹਮਣੇ ਇਹਨਾਂ ਇਸ ਮਾਹੌਲ 'ਚ ਜਿੱਥੇ ਇਹ ਸਾਡੇ ਜਿਹੜੇ ਅੱਜ ਵੱਖਰੇ ਬੈਠੇ ਵੀਰ ਸਮਝਦੇ ਕਿ ਅਕਾਲੀ ਦਲ ਨੂੰ ਹੁਣ ਕੋਈ ਪੁੱਛਦਾ ਨਹੀਂ, ਆ ਤੁਹਾਡੇ ਸਾਹਮਣੇ ਹੀ ਹੈ ਅੱਜ ਦਾ ਘੱਟ। ਕਿਉਂਕਿ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ, ਇਹ ਜਗ੍ਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਗੜ੍ਹ ਮੰਨੀ ਜਾਂਦੀ ਹੈ ਤੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਗੜ੍ਹ ਮੰਨੀ ਜਾਂਦੀ ਹੈ। ਨਹੀਂ, ਇਹੀ ਮੈਂ ਕਹਿ ਰਿਹਾ ਨਾ, ਇੱਥੇ ਵੀ ਦੇਖੋ ਸ਼੍ਰੋਮਣੀ ਅਕਾਲੀ ਦਲ ਵਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਹੁੰਦੇ। ਇਹ ਲੀਡਰਾਂ ਨੂੰ ਭੁਲੇਖਾ ਕਈ ਵਾਰੀ ਲੱਗ ਜਾਂਦਾ ਵੀ ਸ਼ਾਇਦ ਸਾਡੇ ਪਿੱਛੇ ਨੇ ਸਾਰੇ, ਆ ਪਾਰਟੀ ਦੇ ਉਹੀ ਨੇ, ਅਸੀਂ ਕੋਈ ਬਾਹਰੋਂ ਤੋਂ ਲੈ ਕੇ ਨਹੀਂ ਆਏ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤਾਂ? ਅਸੀਂ ਬਾਹਰੋਂ ਨਹੀਂ ਲੈ ਕੇ ਆਏ, ਸਾਰੇ ਲੋਕਲ ਲੀਡਰ ਜਿਹੜੇ ਆ ਅਸੀਂ ਲੈ ਕੇ ਆਏ। ਲੋਕਲ ਹੀ ਸਾਡੇ ਬਰਨਾਲਾ ਤੇ ਸੰਗਰੂਰ ਜਿਹੜੀ ਜਥੇਬੰਦੀ ਆ ਉਹਦੀ ਕਾਨਫਰੰਸ ਆ। ਕਿਹੜੀ ਗੱਲ ਦਾ ਝੋਰਾ ਖਾ ਰਿਹਾ ਤੁਹਾਨੂੰ ਅੰਦਰੋਂ ਅੰਦਰੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸੱਤਾ ਦੇ ਵਿੱਚ ਸੀ, ਤੁਸੀਂ ਸੱਤਾ ਮਾਣੀ, ਵਜ਼ੀਰੀਆਂ ਮਾਣੀਆਂ, ਹੁਣ ਅਜਿਹਾ ਕੀ ਹੋ ਗਿਆ ਕਿ ਪੰਜਾਬ ਦੇ ਲੋਕ ਮੁੱਖ ਮੋੜ ਗਏ ਆ? ਨਹੀਂ, ਪੰਜਾਬ ਦੇ ਲੋਕਾਂ ਨੇ 10 ਸਾਲ ਲਗਾਤਾਰ ਸਾਡੀ ਸਰਕਾਰ ਵੀ ਬਣਾਈ। ਆਜ਼ਾਦੀ ਦਾ ਸਾਰਾ ਇਤਿਹਾਸ ਦੇਖ ਲਓ, ਕੋਈ ਵੀ ਪਾਰਟੀ ਕਦੀ 2 ਵਾਰੀ ਲਗਾਤਾਰ ਨਹੀਂ ਜਿੱਤੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਇਸ ਕਰਕੇ ਕਦੀ ਜਿੱਤ ਹੋ ਜਾਂਦੀ, ਕਦੀ ਹਾਰ ਹੋ ਜਾਂਦੀ, ਡੈਮੋਕ੍ਰੇਸੀ 'ਚ ਚੱਲਦਾ। ਉਹਦੀ ਅਸੀਂ ਇੰਟਰੋਸਪੈਕਸ਼ਨ ਵੀ ਕੀਤੀ ਹੈ। ਅਸੀਂ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ ਦਾ ਲੰਬਾ ਪ੍ਰੋਗਰਾਮ ਲਿਖਣ ਵਾਸਤੇ 3 ਦਿਨ ਦਾ ਸੈਸ਼ਨ ਵੀ ਬੁਲਾ ਰਹੇ, ਉਹ 'ਚ ਅਸੀਂ ਸਾਰਾ ਰਿਵਿਊ ਕਰਾਂਗੇ। ਨਵੇਂ ਚੁਣੌਤੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਉਹਨੂੰ ਕਿੱਦਾਂ ਕਾਊਂਟਰ ਕਰਨਾ, ਉਹ ਸਾਰਾ ਪ੍ਰੋਗਰਾਮ ਲੈ ਕੇ ਫਿਰ ਜਾਵਾਂਗੇ, ਫਿਰ ਤਕੜੇ ਹੋ ਕੇ ਆਵਾਂਗੇ। ਕੱਲ੍ਹ ਬਾਬਾ ਬਕਾਲਾ ਦੀ ਧਰਤੀ ਤੋਂ ਕਾਫੀ ਤਕਰੀਰਾਂ ਦਿੱਤੀਆਂ ਗਈਆਂ, ਭਾਈ ਅਮਰਪਾਲ ਸਿੰਘ ਦੇ ਖਿਲਾਫ ਵੀ ਕਾਫੀ ਜਿਹੜੀ ਕਿ ਬਿਆਨਬਾਜ਼ੀ ਹੋਈ ਆ, ਬੰਦੀ ਸਿੰਘਾਂ ਨੂੰ ਲੈ ਕੇ ਵੀ ਕਾਫੀ ਚਰਚਾ ਚੱਲੀ ਆ ਬਾਬਾ ਬਕਾਲਾ ਦੀ ਧਰਤੀ। ਕੱਲ੍ਹ ਤੋਂ ਉੱਤੇ ਜਿਹੜੇ ਆਪ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਜਿਹੜੇ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਆ, ਉਹਨਾਂ ਨੇ ਆਪ ਇਹਨਾਂ ਲੋਕਾਂ ਦੀ ਸਾਰਿਆਂ ਦੀ ਅਸਲੀਅਤ ਜਿਹੜੀ ਆ ਉਹਦੇ ਤੋਂ ਪਰਦਾ ਖੋਲ੍ਹਿਆ। ਜਿਹੜੇ ਲੋਕੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰਦੇ ਸੀ, ਅਕਾਲੀ ਦਲ ਦੇ ਪ੍ਰਚਾਰ ਕਰਦੇ ਸੀ, ਜਿਹੜਾ ਆਪਣੇ ਤਨ ਤੇ ਹੰਢਾਰਿਆ, ਉਹਨੇ 32 ਸਾਲਾਂ ਬਾਅਦ ਸਟੇਜ ਤੋਂ ਜ਼ਿਕਰ ਕੀਤਾ ਕਿ ਮੈਨੂੰ ਪੁੱਛੋ ਵੀ ਸ਼੍ਰੋਮਣੀ ਕਮੇਟੀ ਸਾਡੇ ਵਾਸਤੇ ਕੀ ਕੁਝ ਕਰਦੀ ਰਹੀ ਆ ਤੇ ਅਕਾਲੀ ਦਲ ਸਾਡੇ ਵਾਸਤੇ ਕੀ ਕੁਝ ਕਰਦਾ ਰਿਹਾ, ਵੀ ਇਹਨਾਂ ਦੇ ਭਰਮ ਭੁਲੇਖੇ 'ਚ ਨਾ। ਹੁਣ ਜਿੰਨੇ 32 ਸਾਲ ਭੁਗਤੇ ਆ ਉਹਦੀ ਗੱਲ ਮੰਨੀ ਜਾਊਗੀ ਕਿ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਆ ਇਹਨਾਂ ਦੀ ਗੱਲ ਮੰਨੀ ਜਾਊ? ਸਿੱਖ ਪ੍ਰਚਾਰਕ ਕਹਿੰਦੇ ਅੱਜ ਵੀ ਮੂੰਹ ਡੇਰਾ ਸਰਸਾ ਵੱਲ ਹੀ ਆ, ਕਹਿੰਦੇ ਅਕਾਲੀ ਦਲ ਦਾ ਕਦੇ ਵੀ ਅਕਾਲ ਤਖਤ ਵੱਲ ਮੂੰਹ ਨਹੀਂ ਹੋਇਆ। ਨਹੀਂ, ਕਦੀ ਵੀ ਨਹੀਂ। ਉਦੋਂ ਆ ਜਿਹੜੇ ਲੀਡਰ ਗਏ ਸੀ ਜ਼ਿਆਦਾਤਰ ਦੂਜੇ ਪਾਸੇ ਬੈਠੇ ਆ, ਜਿਹੜੇ ਉਦੋਂ ਜ਼ਿਆਦਾ ਵੋਟਾਂ ਮੰਗਣ ਜਾਂਦੇ ਸੀ ਤੁਹਾਡੇ ਸਾਹਮਣੇ ਉੱਧਰ ਹੀ ਬੈਠੇ। ਇਸ ਕਰਕੇ ਸਾਡਾ ਮੂੰਹ ਤਾਂ ਸ਼ੁਰੂ ਤੋਂ ਅਕਾਲ ਤਖਤ ਸਾਹਿਬ ਦੇ ਪਾਸੇ ਰਿਹਾ। ਇਸ ਕਰਕੇ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਸਮਰਪਣ ਭਾਵਨਾ ਨਾਲ ਹੀ ਅਸੀਂ ਸਾਰਾ ਕੁਝ। ਕਲੇਰ ਦੇ ਇੰਟਰਵਿਊ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪ੍ਰਦੀਪ ਕਲੇਰ ਦਾ ਇੰਟਰਵਿਊ ਆਉਂਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਜਾਂਦਾ, ਤੁਹਾਡੇ ਵਰਕਰਾਂ ਦਾ ਨਾਮ ਲਿੱਤਾ ਜਾਂਦਾ, ਜਿਹੜੇ ਕਹਿੰਦੇ ਕਿ ਚਿੱਠੀ ਸੀ ਜਿਹੜੀ ਖਤ ਲਿਖਿਆ ਗਿਆ ਸੀ ਉਹਦੇ ਵਿੱਚ ਵੀ ਗਮਰਾਹ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰਾਂ ਨੂੰ। ਉਹਦੀ ਗੰਭੀਰਤਾ ਦੇਖੋ ਵੀ ਜਿਹੜਾ ਬੰਦਾ 3 ਕੇਸਾਂ 'ਚ ਪੀਓ ਹੈ, ਇੱਕੋ ਥਾਣੇ ਦੇ ਕੇਸ ਆ, ਜਿਹਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਅੰਗਾਂ ਨੂੰ ਖਿਲਾਰਨ ਦਾ, ਧਮਕੀਆਂ ਦੇਣ ਦਾ ਐਡੇ ਸੰਗੀਨ ਦੋਸ਼ ਆ, ਉਸ ਘਿਨਾਉਣੇ ਅਪਰਾਧੀ ਨੂੰ ਸਰਕਾਰ ਟੈਲੀਵਿਜ਼ਨਾਂ ਤੇ ਲੈ ਕੇ ਆਵੇ ਕਿ ਕਿੰਨਾ ਕੁ ਵਾਜਬ। ਉਹਦੀ ਪਹਿਲਾਂ ਸਰਕਾਰ ਇਹਦਾ ਜਵਾਬ ਦੇਵੇ ਵੀ ਨਹੀਂ ਗ੍ਰਿਫਤਾਰੀ 3 ਕੇਸਾਂ 'ਚ ਕਿਉਂ ਨਹੀਂ ਪਈ।